लो जी, गुड मॉर्निंग सारे नू। ते आज साड़ा हैगा इत्थे पहला दिन। तो बाहर मौसम तुसी चेक करो किदा बदल होया आ, तो पंछी चेक करो, तो बाकी वो सामने पहाड़ भी लभण दे थोड़े थोड़े, वो सामने तुसी देख सकते हो। मतलब तो हिमाचल बिल्कुल लागे ही है हिमाचल। तो वो यार स्कूल बस तो टाइम हो गया 7:30 हो गया, तो बाकी मैं हाले रेडी नहीं होया, तो रेडी हो के थोड़े सारे नाल करदा गल। तो बाकी देखने अंदर जाके कि अपना फ्रेंड रेडी होया कि नहीं, क्योंकि उन्हें अज जाना ही पहले दिन काम ते ट्रेनिंग ते। तो वेखो हुण 8 बजे जाना ही, 7:30 इत्थे हो गए। हाँ जी जनाब, किधर की तैयारी खिंची सरे मालको? ला भी बाई ने जाना ही अज पहले दिन अपने काम ते, तो भरा हो गया लेट। मैनू कहिंदा मैनू ठाल दी 8 बजे। अलार्म तो लाया 8 बजे नहीं, 6 बजे अलार्म तो अलार्म वजे भी आ गई, पर नींद ही नहीं आउण डही। ठाल लिया नहीं 8, हुण टाइम हो गया 7:30, तेरे को रह गया अद्धा घंटा। अज है भी पहला दिन। चल कोई नहीं, कई मैं लेट हो गया। हाँ चल ठीक है, फिर ठीक है, तो मिलते हैं शाम। मोबाइल रह गया, जा छेती लिया गया, चीजें बड़ी भुलन डे तू, पता नहीं चार्ज लगा ही। कैब की करनी है, चल जा हुण। कैब किथे सामने रहेगा उथे? चल ठीक है फिर, ओके जी, ऑल द बेस्ट। छेती आ रही यार, मैं कोशिश करी छेती होने की। ठीक है, गेट आउट। सो हाँ जी मित्रों, हो गए हैं रेडी शेडी, परना बन लिया या नहा धो लिया या, तो मैं बाहर निकलिया। बाहर तुसी चेक करो यार, मतलब हनेरी चल रही है बाहर का मौसम, तुसी चेक करो। बाकी हुण देखदा कित्थे जाने घूमण, क्योंकि मैं कल्ला सी इत्थे, ते मेरे नाल दा फ्रेंड जिवें तुहानूं मैं दस्सिया सी ओह कित्थे गिया, ते राजवीर भी इत्थे नहीं आ। सो देखदे कित्थे चलदे घूमण, तुसीं व्लॉग दे नाल बस बने रहो। आ देखो यार, इन्ना ज़्यादा मौसम खराब हो चुका ना, हवा बहुत तेज चल रही है। तो बाकी इधर चलते हैं घूमण, कुछ देखते हैं जी। लै भाई, इधर तो आ गई वड्डियां वड्डियां बिल्डिंगा, तो हुण देखते हैं किधर नूं चलते हैं, किधर नूं पौने चाले देखते हैं। तो मौसम भी घैंट हो गया अज का, बाकी तुसीं व्लॉग दे नाल बने रहो। बाकी एक गल होर यार, साडा ना शो आ रहा जी TV ते रिपीट, क्योंकि मेरे भाभी जी होना दा शो वक्खरा सी, वक्खरा शूट कीता सी उन्हां दा, क्योंकि उस शो दे विच ओह एडजस्ट नहीं हो सके, तो उन्हां दा भी एक एपीसोड आ रहा, तो उहदे विच मैं भी आ रहा, तो मेरी वाइफ भी आ रही है। तो वह शो आ रहा जी 2 तरीक नूं, 2 फरवरी नूं शाम 6 बजे जी पंजाबी ते, तो तुसीं सारे जणे जरूर देखियो। ਵੀ ਹੁਣ ਮੈਂ ਆਇਆ ਸੀ ਛੋਲੇ ਕੁਲਚੇ ਖਾਣ, ਅਤੇ ਇਹ ਖਾ ਕੇ ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲ। ਲਓ ਜੀ, ਹੁਣ ਅਸੀਂ ਚੱਲੇ ਹਾਂ ਵਾਪਸ, ਅਤੇ ਇਹਨੂੰ ਕਹਿ ਚੱਲੇ ਹਾਂ ਬਾਏ ਬਾਏ, ਕਿਉਂਕਿ ਅਚਾਨਕ ਘਰ ਜਾਣਾ ਪੈ ਗਿਆ, ਥੋੜ੍ਹਾ ਕੰਮ ਸੀ ਅਰਜੈਂਟ, ਕੱਲ੍ਹ ਜਾਣਾ ਹੈ ਕਿਤੇ, ਇਸ ਲਈ ਆਪਾਂ ਕਰ ਦੇਣਾ ਹੁਣ ਖਰੜ ਨੂੰ ਬਾਏ ਬਾਏ, ਚੰਡੀਗੜ੍ਹ ਨੂੰ, ਮੋਹਾਲੀ ਨੂੰ ਬਾਏ ਬਾਏ ਕਰਦੇ ਲੱਗੇ ਹਾਂ। ਅਤੇ ਲੈ ਵੀ ਸਾਹਮਣੇ ਦਾ ਵਿਊ ਚੈੱਕ ਕਰੋ ਯਾਰ, ਤੁਸੀਂ ਸਾਹਮਣੇ ਪਹਾੜ ਲੱਭਣ ਡੇ, ਕਿੰਨੇ ਸੋਹਣੇ ਸੋਹਣੇ ਉੱਚੇ ਉੱਚੇ। ਇਹ ਤਾਂ ਹੋਣਗੇ ਸ਼ਿਮਲਾ ਵਾਲੀ ਸਾਈਡ ਦੇ, ਕਸੋਲੀ ਵਾਲੇ ਪਹਾੜ ਜਿਹਨੂੰ ਕਹਿੰਦੇ ਆ, ਉਹ ਸਾਹਮਣੇ ਲੱਭ ਰਹੇ ਆ। ਅਤੇ ਸਾਹਮਣੇ ਉਹ ਦੇਖ ਬਾਈ ਆਪਣਾ ਖਾ ਰਿਹਾ ਛੋਲੇ ਕੁਲਚੇ, ਮੁੰਡਾ ਪਾਸ ਹੋ ਗਿਆ ਇੰਟਰਵਿਊ 'ਚੋਂ, ਤਾਂ ਹੁਣ ਚੱਲੇ ਹਾਂ ਪਿੰਡ ਵਾਪਸ। ਬਸ ਹੁਣ ਵੇਟ ਕਰਦੇ ਹਾਂ ਆਪਣੀ ਬੱਸ ਦੀ, ਫਿਰ ਚੱਲਦੇ ਹਾਂ।
ਲੈ ਬਈ ਆ ਗਏ ਆ ਹੁਸ਼ਿਆਰਪੁਰ ਆ ਗਏ ਬਈ ਹੁਸ਼ਿਆਰਪੁਰ ਆ ਰਿਹਾ ਵੀ ਬਾਹਰ ਓਏ ਬੈਗ ਲੈ ਗਿਆ ਲਓ ਜੀ ਹੁਸ਼ਿਆਰਪੁਰ ਆ ਗਏ ਆ ਤਾਂ ਹੁਣ ਦੇਖੋ ਇੱਥੇ ਕਿੰਨਾ ਟਾਈਮ ਲੱਗਣ ਲੱਗਦਾ ਮਤਲਬ ਅੱਧਾ ਘੰਟਾ ਖੜੂਗੀ ਬਸ ਹੈ ਨਾ ਅਤੇ ਯਾਰ ਟਾਈਮ ਕਾਫੀ ਹੋ ਗਿਆ ਇੱਥੇ ਲੱਗਦਾ ਬਾਰਿਸ਼ ਹੋਈ ਆ ਤਾਜ਼ੀ ਤਾਜ਼ੀ ਚਿੱਕੜ ਬੜਾ ਹੋਇਆ ਅਤੇ ਆਹ ਬਸ ਚੱਲੀ ਆ ਹਿਮਾਚਲ ਜਲੰਧਰ ਤੋਂ ਮਨਾਲੀ ਬਾਕੀ ਤੁਸੀਂ ਵਲੋਗ ਦੇ ਨਾਲ ਬਣੇ ਰਹੋ ਯਾਰ ਤੁਸੀਂ ਵੀ ਕਹਿਣਾ ਆ ਕਿ ਇਹ ਬੰਦਾ ਕਿੱਦਾਂ ਦਾ ਆ ਇਹਨੇ ਚੰਡੀਗੜ੍ਹ ਤਾਂ ਘੁਮਾਇਆ ਨਹੀਂ ਕੱਲ੍ਹ ਵੀ ਹੁਸ਼ਿਆਰਪੁਰ ਦਾ ਬੱਸ ਸਟੈਂਡ ਘੁਮਾਤਾ ਅਤੇ ਖਰੜ ਦਾ ਬੱਸ ਸਟੈਂਡ ਹੀ ਘੁਮਾਈ ਜਾਂਦਾ ਉਹੀ ਗੱਲ ਹੋਈ ਯਾਰ ਆਪਾਂ ਨਾ ਉੱਥੇ ਰਹਿਣਾ ਸੀ ਅਤੇ ਸਾਨੂੰ ਨਾ ਕੰਮ ਪੈ ਗਿਆ ਐਮਰਜੈਂਸੀ ਅਸੀਂ ਆ ਗਏ ਵਾਪਸ ਅਤੇ ਯਾਰ ਬੜਾ ਪਲੈਨ ਸੀ ਕਿ ਮਤਲਬ ਸੁਖਨਾ ਲੇਕ ਘੁੰਮਣ ਜਾਵਾਂਗੇ ਮਤਲਬ ਅਲੈਂਟੇ ਮੋਲ ਜਾਵਾਂਗੇ ਹੋਰ ਜਗ੍ਹਾ ਘੁੰਮਣੀਆਂ ਸੀ ਆਪਾਂ ਬਟ ਆਪਾਂ ਘੁੰਮ ਨਹੀਂ ਸਕੇ ਬਸ ਹੁਣ ਬੱਸ ਸਟੈਂਡ ਹੀ ਘੁੰਮ ਲਓ ਤੁਸੀਂ ਬਸ ਮੇਰੇ ਨਾਲ ਲੈ ਵੀ ਬੱਸਾਂ ਦੇਖ ਲਓ ਤੁਸੀਂ ਕਿਹੜੀ ਕਿੱਥੇ ਜਾਂਦੀ ਹੈ ਕਿਹੜੀ ਕਿੱਥੇ ਜਾਂਦੀ ਹੈ ਅਤੇ ਬਾਕੀ ਪਤਾ ਨਹੀਂ ਮੇਰੇ ਨਾਲ ਦਾ ਕਿੱਥੇ ਗਿਆ ਯਾਰ ਪਤਾ ਨਹੀਂ ਲੱਭਣ ਨਹੀਂ ਡਿਆ ਲੈ ਵੀ ਹੁਣ ਇੱਦਾਂ ਕਰਦੇ ਹਾਂ ਕੁਝ ਖਾਣ ਪੀਣ ਨੂੰ ਲੈਂਦੇ ਹਾਂ ਕਿਉਂਕਿ ਸਫ਼ਰ ਹਾਲੇ ਕਾਫ਼ੀ ਪਿਆ ਵਾ ਛੇਤੀ ਕਰ ਲਾ ਬਸ ਤੁਰ ਪੈਣੀ ਆ ਉਹ ਭਰਾਵਾ 5 ਮਿੰਟ ਹੈਗੇ ਹਰੇ ਲੱਗਣੀ ਕਾਊਂਟਰ 'ਤੇ ਖਾਣ ਨੂੰ ਕੁਝ ਲੈ ਗਏ ਉਹ ਲੱਗਣੀ ਆ ਉਹ ਬੈਗ ਵਾਪਸ ਕਰਨ ਡਿਆ ਬਸ ਚੱਲ ਕੋਕ ਲਿਆ ਲਾ ਯਾਰ ਓਏ ਮੈਂ ਨਾ ਵਲੋਗ ਦੇ ਵਿੱਚ ਕਹਿਤਾ ਕਿ ਆਪਾਂ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਘੁੰਮਾਵਾਂਗੇ ਕੱਲ੍ਹ ਮੈਂ ਤਾਂ ਉਹੀ ਘੁੰਮਾਈ ਜਾਣਾ ਬੱਸ ਸਟੈਂਡ ਹੀ ਇਹਨਾਂ ਨੂੰ ਕਦੀ ਉਹ ਵਾਲਾ ਪਰ ਕੀ ਕਰਨ ਕੀ ਡਿਆ ਤੂੰ ਉਹ ਹੀ ਭਰਾਵਾ ਦੁਕਾਨ ਉਹ ਸਾਹਮਣੇ ਦੁਕਾਨ ਕਨਫਿਊਜ਼ ਹੀ ਬੜਾ ਕਰਦਾ ਤੂੰ ਤੇ ਲੈ ਲਾ ਜੋ ਲੈਣਾ ਹੁਣ ਨਹੀਂ ਕਿਤੇ ਰੁਕਣਾ ਬਾਥਰੂਮ ਕਰ ਗਏ ਯਾਰ ਭੱਜ ਗਏ ਲੈ ਲੈ ਨਹੀਂ ਸਟਿੰਗ ਨਹੀਂ ਭਾਜੀ ਜਲਦੀ ਆਇਓ ਯਾਰ ਬੱਸ ਚੱਲ ਜਾਣੀ ਕੋਕ ਦੇ ਰਹੋ ਲਿਮਕਾ ਵਾ ਤੁਸੀਂ ਸਟਿੰਗ ਦੋ ਦੇ ਰਹੋ ਫਿੱਕੇ ਜਿਹੇ ਹੁੰਦੇ ਆ ਕਿੰਨੇ ਪੈਸੇ ਹੋ ਗਏ ਜੀ ਇਹਦੇ 70 ਰੁਪਏ ਯਾਰ ਮੈਂ ਕੀ ਲਵਾਂ ਯਾਰ ਸਮਝ ਨਹੀਂ ਆਉਂਦੀ ਕੁਝ ਤੁਸੀਂ ਇੱਦਾਂ ਕਰੋ ਕੋਲਡ ਡਰਿੰਕ ਹੋਰ ਕੋਈ ਹੈਗੀ ਆ ਕਿੰਨੀਆਂ ਲਈ ਜਾਣੀਆਂ ਕਿਹੜੀ ਕਿਹੜੀ ਆ ਨਹੀਂ ਇਹ ਨਹੀਂ ਲੈਣੀ ਮੈਨੂੰ ਆ ਦੇ ਦਿਓ ਮੈਂ ਲੈਣੀ 7 ਅਪ ਮੈਨੂੰ 7 ਅਪ ਦੇ ਦਿਓ ਬਸ ਠੀਕ ਹੈ ਲਓ ਜੀ ਹੋ ਗਏ ਚਾਹ ਫੜ ਲਾ ਹੱਥ 'ਚ ਬਸ ਹੁਣ ਇੱਥੋਂ ਲੈ ਲਿਆ ਸਮਾਨ ਤੇ ਹੁਣ ਚੱਲੀਏ ਬਸ ਚੱਲ ਜਾਣੀ ਆ ਚੱਲ ਆ ਰਿਹਾ ਫਿਰ ਮਗਰੇ ਆ ਜੀ ਲੈ ਹੀ ਕੁਝ ਖਾਣ ਹੋਰ ਲਓ ਜੀ ਆਪਾਂ ਤਾਂ ਆਪਣਾ ਸਮਾਨ ਲੈ ਲਿਆ ਪੀਣ ਨੂੰ ਲੈ ਜਾਣਾ ਸੀ ਯਾਰ ਬਾਥਰੂਮ ਲੈ ਵੀ ਮਕੇਰੀਆਂ ਪਹੁੰਚ ਗਏ ਹਾਂ ਅਤੇ ਹੁਣ ਸਾਹਮਣੇ ਲੱਗੀ ਹੈ ਬਸ ਉਹ 'ਚ ਬਹਿੰਦੇ ਹਾਂ ਅਤੇ ਫਿਰ ਚੱਲਦੇ ਹਾਂ ਘਰੇ ਪੀ ਆਰ ਲੈ ਬਈ ਉੱਤਰ ਗਏ ਹਾਂ ਹੁਣ ਫਾਟਕ ਦੇ ਉੱਤੇ ਗੁਰਦਾਸਪੁਰ ਅਤੇ ਆਪਾਂ ਹੁਣ ਚੱਲੇ ਹਾਂ ਜੀ ਸਾਡੀ ਸਕੂਟੀ ਲੱਗੀ ਆ ਸਟੇਸ਼ਨ 'ਤੇ ਉੱਥੋਂ ਸਕੂਟੀ ਲੈ ਕੇ ਅਤੇ ਫਿਰ ਚੱਲਦੇ ਹਾਂ ਘਰ ਨੂੰ ਲਓ ਜੀ ਘੁੰਮ ਰਿਹਾ ਇਸ ਟਾਈਮ ਗੁਰਦਾਸਪੁਰ ਅਤੇ ਆਹ ਵਾਲਾ ਵਲੋਗ ਕਰਦੇ ਹਾਂ ਇੱਥੇ ਹੀ ਖਤਮ ਕਿਉਂਕਿ ਹੁਣ ਵਲੋਗ ਬਣਾਉਣ ਦੀ ਹਿੰਮਤ ਵੀ ਨਹੀਂ ਰਹੀ ਅਤੇ ਟਾਈਮ ਵੀ ਜ਼ਿਆਦਾ ਹੋ ਗਿਆ ਆ ਟਾਈਮ ਤਾਂ ਕੁਛ ਨਹੀਂ ਹੋਇਆ 8:30 ਹੋਏ ਆ ਅਤੇ ਆਪਾਂ ਹੁਣ ਜਾ ਰਹੇ ਹਾਂ ਘਰ ਨੂੰ ਸੋ ਕਰਦੇ ਹਾਂ ਇੱਥੇ ਵਲੋਗ ਦੀ ਐਂਡਿੰਗ ਜੇ ਇਹ ਵਾਲਾ ਵਲੋਗ ਵਧੀਆ ਲੱਗਾ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ ਅਤੇ ਬਾਕੀ ਸਾਡੇ ਚੈਨਲ 'ਤੇ ਨਵੇਂ ਨਵੇਂ ਵੀਡੀਓ ਇਸੇ ਤਰ੍ਹਾਂ ਆਉਂਦੀਆਂ ਰਹਿਣਗੀਆਂ ਓਕੇ ਆ ਜੀ ਬਾਏ।